ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਰਤਨ ਸੋਹਿਲਾ ਏਕ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਬੰ ਗੁਰਪ੍ਰਸਾਦ। ਜਪ ਆਦਿ ਸਚ, ਜੁਗਾਦ ਸਚ, ਹੈ ਵੀ ਸਚ, ਨਾਨਕ ਹੋਸੀ ਵੀ ਸਚ। ਹਰ ਜੁਗ ਜੁਗ ਭਗਤਿਉ ਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰ ਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾ ਤਰਾਇਆ। ਅਹੰਕਾਰੀਆ ਨਿੰਦਕਾਂ ਪਿੱਠਦੇ, ਨਾਮ ਦਿਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲੈ ਸਟਾਇਆ। ਸਲੋਕ ਮਹੱਲਾ ਪਹਿਲਾ। ਧਨ ਸੋ ਕਾਗਦ ਕਲਮ, ਧਨ ਧਨ ਭਾਂਡਾ ਧਨ ਮਸ, ਧਨ ਲਿਖਾਰੀ ਨਾਨਕਾ, ਜਿਨ ਨਾਮ ਲਿਖਾਇਆ ਸੱਚ। ਆਪ ਮਹੱਲਾ ਪਹਿਲਾ। ਆਪੇ ਪੱਟੀ ਕਲਮ, ਆਪ ਉੱਪਰ ਲੇਖ ਵੀ ਤੂੰ। ਇੱਕੋ ਕਹੀਏ ਨਾਨਕਾ, ਦੂਜਾ ਕਾਹੇ ਕੂ। ਦੂਜਾ ਕਾਹੇ ਸਿਮਰੀਏ, ਜੰਮੇ ਤੇ ਮਰ ਜਾਏ। ਇੱਕੋ ਸਿਮਰੋ ਨਾਨਕਾ, ਜੋ ਜਲ ਥਲ ਰਿਹਾ ਸਮਾਏ। ਸੋਠ ਮਹੱਲਾ ਪੰਜਵਾਂ। ਜਨਮ ਜਨਮ ਕੇ ਦੁੱਖ ਨਿਵਾਰੇ, ਸੁੱਖਾਂ ਮਨ ਸਾਧਾਰੇ। ਦਰਸ਼ਨ ਪੇਟ ਤੋਂ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੇ। ਨਿਰਾ ਵੈਦ ਗੁਰ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ। ਕਾਟੇ ਜਮਕੀ ਫੰਦਾ ਰਹਾਓ, ਸਮਰੱਥ ਪੁਰਖ ਪੂਰਨ ਬਿਦਾਤੇ। ਆਪੇ ਕਰਨੇ ਹਾਰਾ, ਆਪਣਾ ਦਾਸ ਹਰ ਆਪ ਉਭਾਰਿਆ। ਨਾਨਕ ਨਾਮ ਅਧਾਰਾ। ਸੋਰਠ ਮਹੱਲਾ ਪੰਜਵਾਂ। ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਕਿਰ ਦਮਾਰੇ। ਰਾਮ ਨਾਮ ਮਹੱਲਾ ਗਾ, ਜਮ ਲਜਾਏ ਕਰ ਭਾਗਾ। ਪ੍ਰਭ ਜੀ ਤੂੰ ਮੇਰੋ ਸੁਖਦਾਤਾ, ਬੰਧਨ ਕਾਟ ਕਰੇ ਮਨ ਨਿਰਮਲ। ਪੂਰਨ ਪੁਰਖ ਵਿਦਾਤਾ ਰਹਾਓ, ਨਾਨਕ ਪ੍ਰਭ ਨਾਸੀ। ਤਾਂ ਕਿ ਸੇਵ ਨਾ ਬਿਰਥੀ ਜਾਸੀ, ਅਣਦ ਕਰੇ ਤੇਰੇ ਦਾਸਾ। ਜਾ ਪੂਰਨ ਹੋਈ ਆਸਾ। ਬਿਲਾਵਲ ਮਹੱਲਾ ਪੰਜਵਾਂ। ਤਾਤੀ ਵਾਹ ਨਾ ਲੱਗਈ, ਪਾਰ ਬ੍ਰਹਮ ਸ਼ਰਨਾਈ। ਚੌਗਿਰਦ ਹਮਾਰੇ ਰਾਮਕਾਰ, ਦੁੱਖ ਲਗੇ ਨਾ ਭਾਈ। ਸਤਿਗੁਰ ਪੂਰਾ ਪੇਟਿਆ, ਜਿਨ ਬਣਤ ਬਣਾਈ। ਰਾਮ ਨਾਮ ਔਖਦ ਦਿਆ, ਇਹ ਕਾਲੀ ਬੁਲਾਈ ਰਹਾਓ। ਰਾਖ ਲੀਏ ਤਿਨ ਰਖਨਹਾਰ, ਸਾ ਵਿਆਦ ਮਿਟਾਈ। ਕੌ ਨਾਨਕ ਕਿਰਪਾ ਪਈ, ਪ੍ਰਭ ਭਏ ਸਹਾਈ। ਸਲੋਕ ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋ ਨਾ ਤੂੰ ਨੈ ਛੁਟੇ, ਨਿਕਟ ਨਾ ਜਾਈਓ ਦੂਤ। ਸਲੋਕ ਮਹੱਲਾ ਪੰਜਵਾਂ। ਮਨ ਮੈਂ ਚਿਤਵੋ ਚਿਤਮਨੀ, ਉੱਦਮ ਕਰੋ ਉਠ ਨੀਤ। ਹਰ ਕੀਰਤਨ ਕਾ ਆਹਰੋ, ਹਰ ਦਿਉ ਨਾਨਕ ਕੇ ਮੀਤ। ਪੌੜੀ ਰਹਿਣ ਦਿਨਸ ਪ੍ਰਭਾਤ ਹੀ ਗਾਵਨਾ, ਜੀ ਜਨ ਸਰਬਤ ਨਾਉ ਤੇਰਾ ਧਿਆਵਨਾ। ਤੂੰ ਦਾਤਾ ਦਤਾਰ, ਤੇਰਾ ਦਿੱਤਾ ਖਾਮਨਾ। ਭਗਤ ਜਨਾ ਕੇ ਸੰਗ ਪਾਪ ਗਵਾਉਣਾ, ਜਨ ਨਾਨਕ ਸਤ ਬਲਿਹਾਰੇ ਬਲ ਬਲ ਜਾਮਨਾ। ਸੋਹਿਲਾ ਰਾਗ ਗੌੜੀ ਦੀਪਕੀ ਮਹੱਲਾ ਪਹਿਲਾ। ਇੱਕ ਓਂਕਾਰ ਸਤਿਗੁਰ ਪ੍ਰਸਾਦ। ਜੈ ਕਰ ਕੀਰਤ ਆਖੀਏ, ਕਰਤੇ ਕਾ ਹੋਏ ਵਿਚਾਰੋ। ਤਿਤ ਕਰ ਗਾਵੋ ਸੋਹਿਲਾ, ਸਿਵਰੋ ਸਿਰ ਜਨਹਾਰੋ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਹੋ ਵਾਜੀ ਜਿਸ ਸੋਹਲੇ, ਸਦਾ ਸੁਖ ਹੋਏ ਰਹਾਓ। ਨਿਤ ਨਿਤ ਜਿਹੜੇ ਸੰਭਾਲੀਅਨ, ਦੇਖੇਗਾ ਦੇਵਨਹਾਰ। ਤੇਰੇ ਦਾਨੇ ਕੀਮਤ ਨਾ ਪਵੇ, ਤਿਸ ਦਾ ਤੇ ਕਮਨ ਸਮਾਰ। ਸੰਵਤ ਸਾਹਾ ਲਿਖਿਆ, ਮਿਲ ਕਰ ਪਾਵੋ ਤੇਲ। ਦਿਓ ਸੱਜਣ ਅਸੀਸਣੀਆਂ, ਜੇ ਹੋਵੇ ਸਾਹਿਬ ਸਿਓ ਮੇਲ। ਘਰ ਘਰ ਇਹੋ ਪਹੁੰਚਾ, ਸਦੜੇ ਨਿਤ ਪਵਨ। ਸਦਨ ਹਾਰਾ ਸਿਮਰੀਏ, ਨਾਨਕ ਸੇ ਦੇ ਅਵਨ। ਰਾਗ ਆਸਾ ਮਹੱਲਾ ਪਹਿਲਾ। ਛੇ ਕਰ ਛੇ ਗੁਰ ਛੇ ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ। ਬਾਬਾ ਜੈ ਕਰ ਕਰਤੇ ਕੀਰਤ ਹੋਏ, ਸੋ ਕਰ ਰਾਖ ਵਡਾਈ ਤੋਏ ਰਹਾਓ। ਵਿਸਵੇ ਚਸਿਆ ਕੜੀਆ ਪੈਰਾ,
स्थिति वारी माँ हुआ सूरज एको रुत अनेक नान करते के तेवेश राग तना श्री मोहल्ला पहला गगन में थाल रव चंद दीपक बने तारका मंडल जनक मोती तूप माले आन लो पवन चवरो करे सगल बन राय पुलंत ज्योति कैसी आरती होए पव खंडना तेरी आरती अनहता शब्द वजंत पेरी रहो सहस्ताव नैन नन नैन है तोय को सहस मूरत नन एक तोई सहस पद विमल नन एक पद गंध बिन सहस्ताव गंध इव चलत मोही सब में जोत जोत है सोए तिस दे चानन सब में चानन होए गुरसाखी जोत प्रगट होए ज्योतिष पावे सो आरती होए हर चरण कवल मकरंद लोभत मनो अण दिनो मोहे आई प्यासा कृपा जल दे नानक सारंग को होए जाते तेरे नाहे वासा राग गौड़ी पूर्वी महला चौथा काम क्रोध नगर बो पर्या मिल साधु खंडल खंडा हे पूरब लिखत लिखे गुर पाया मन हारले मंडल मंडा हे कर साधु अंजलि पुन वड्डा हे कार डंडौत पुन वड्डा हे रहाओ साकत हर साधना जानिया तिन अंतर होमे कंडा हे जो जो चले चुपे दुख पावे जमका से डंडा हे हर जन हर हर नाम समाने दुख जन्म मरण पव खंडा हे अब नासी पुरख पाया परमेश्वर बहु सोब खंड ब्रह्मंडा हे हम गरीब मस्कीन प्रभ तेरे हर राख राख बड वड्डा हे जन नानक नाम अदार टेक है हर नामे ही सुख मंडा हे राग गौड़ी पूर्वी महला पंजवा करो बेनंती सुन मेरे मीता संत टैल की बेला इहां खाट चलो आरलाहा आगे बसन सुहेला औद गठे दिन से नारे मन गुरमिल काय सुवारे रहाओ यो संसार विकार संसे में तरयो ब्रह्म ज्ञानी जिसे जिगाए प्यावे ए रस अकत कथा तिन जानी जाको आए सोई बिहाजो हर गुरते मने बसेरा निज कर महल पाओ सुख सहजे बहुर न होए गो फेरा अंतर जामी पुरख विदाते सरदा मन की पूरे नानक दास ए सुख मांगे मोको कर संतन की तूरे अंतर जामी पुरख विदाते सरदा मन की पूरे नानक दास ए सुख मांगे मोको कर संतन की तूरे सिर मस्तक रख्या पार्वम हस्त काया रख्या परमेश्वर है आत्म रख्या गोपाल स्वामी तन चंद रख्या जगदीशर है सर्व रख्या गुरदयाल है पै दुख विनाशने भगत वशाल नाथ नाथे सर नानक पुरख अचुत श्लोक पवन गुरु पानी पिता माता तरत मात दिवस रात द्वैदाई दाया खेले सगल जगत चंगियाइयां बुरियाइयां वाचे धर्म दूर करमियां पोआ पनी के नेड़े के दूर जिन्नी नाम ते आया गए मसक्कत काल नानक ते मुख उजले केती छुट्टी नार जिन्नी नाम ते आया गए मसक्कत काल नानक ते मुख उजले केती छुट्टी नाल वाहिगुरु जी का खालसा वाहिगुरु जी की फतेह।